ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਇਸ ਨਵੀਂ ਵੀਡੀਓ ਵਿੱਚ। ਇਹ ਵੀਡੀਓ ਖਾਸ ਰਹੀ ਕਿ ਐਡਮਿਸ਼ਨ ਨੂੰ ਲੈ ਕੇ ਤਾਂ ਵੀਡੀਓ ਹੈ ਕਿਉਂਕਿ ਐਡਮਿਸ਼ਨ ਜਿਹੜਾ ਭਰਨਾ ਸਟਾਰਟ ਆਲਰੇਡੀ ਹੋ ਚੁੱਕਿਆ ਸੀਗਾ। ਹੁਣ ਕੁਝ ਕਾਲਜ ਜਿਹੜੇ ਨੇ ਉਹ ਹੋਰ ਲਿਸਟ 'ਚ ਆ ਗਏ ਨੇ, ਜਿਨ੍ਹਾਂ ਨੇ ਕਿਹਾ ਤਾਂ ਕਿ ਸਾਡੇ ਕੋਲ ਅੱਗੇ ਸਤੰਬਰ ਟੇਕ ਦੀਆਂ ਸੀਟਾਂ ਨਹੀਂ ਹੈਗੀਆਂ। ਵੀਡੀਓ ਨੂੰ ਅੰਤ ਤੱਕ ਦੇਖਿਓ, ਚੈਨਲ ਦੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਿਸੇ ਨੇ ਵੀ ਸਟੂਡੈਂਟ ਵੀਜ਼ਾ ਅਪਲਾਈ ਕਰਨਾ, ਆਫਰ ਲੈਟਰ ਅਪਲਾਈ ਕਰਨਾ, ਕੈਨੇਡਾ ਨੈਕਸਟ ਅਵੇਲੇਬਲ ਇੰਟੇਕ, ਤਾਂ 90-410-90-410 ਤੇ ਤੁਸੀਂ ਕਾਲ ਕਰ ਸਕਦੇ ਹੋ ਜਾਂ ਸਾਨੂੰ ਆਫਿਸ ਆ ਕੇ ਮਿਲ ਸਕਦੇ ਹੋ ਲੁਧਿਆਣਾ, ਅੰਮ੍ਰਿਤਸਰ, ਜਲੰਧਰ। ਰੈਂਡਮ ਡੇਸ ਤੇ ਮੈਂ ਅਵੇਲੇਬਲ ਹੁੰਦਾ, ਸੋ ਟੀਮ ਨਾਲ ਅਪਾਇੰਟਮੈਂਟ ਜ਼ਰੂਰ ਫਿਕਸ ਕਰ ਲਿਓ ਇਸ ਨੰਬਰ ਤੇ ਕਾਲ ਕਰਕੇ। ਸੋ ਇੱਥੇ ਅਗਰ ਆਪਾਂ ਐਡਮਿਸ਼ਨ ਦੀ ਗੱਲ ਕਰੀਏ, ਮੈਂ ਪਹਿਲਾਂ ਵੀ ਐਡਮਿਸ਼ਨ ਨੂੰ ਲੈ ਕੇ ਇੱਕ ਵੀਡੀਓ ਬਣਾਈ ਸੀਗੀ। ਨੋ ਡਾਊਟ ਸਟਿਲ ਕੁਝ ਕਾਲਜਸ ਹੈਗੇ ਨੇ, ਚਾਹੇ ਉਹ ਟੋਰਾਂਟੋ ਸਾਈਡ ਗੱਲ ਕਰ ਲਈਏ, ਜਿਨ੍ਹਾਂ ਨੇ ਮਈ ਇੰਟੇਕ ਦਾ ਐਡਮਿਸ਼ਨ ਵਾਸਤੇ ਅਪਡੇਟ ਦਿੱਤੀਆਂ ਨੇ, ਮੈਂ ਲਾਸਟ ਵੀਡੀਓ 'ਚ ਵੀ ਜ਼ਿਕਰ ਕੀਤਾ ਸੀਗਾ। ਬਟ ਇੱਥੇ ਇਹ ਸੋਚਣਾ ਕਿ ਜੇ ਕਾਲਜਸ ਮਈ ਦਾ ਐਡਮਿਸ਼ਨ ਦੁਬਾਰਾ ਤੋਂ ਦੇ ਰਹੇ ਨੇ, ਜੇ ਕੁਝ ਆਪਸ਼ਨ ਬਚੇ ਨੇ, ਤਾਂ ਸਪਤੰਬਰ ਨਹੀਂ ਭਰੇਗਾ, ਇਹ ਸੋਚਣਾ ਬਹੁਤ ਗਲਤ ਹੈ। ਇਹ ਸੋਚਣਾ ਇਸ ਲਈ ਗਲਤ ਹੈ ਕਿ ਕਾਲਜਸ ਦਾ ਹਰ ਇੱਕ ਦਾ ਆਪਣਾ ਸਿਸਟਮ ਹੈ। ਜਿੱਦਾਂ ਤੁਸੀਂ ਦੇਖਦੇ ਹੋ ਕਿ ਜਿਹੜੇ ਜ਼ਿਆਦਾ ਪ੍ਰਾਈਮ ਕਾਲਜਸ ਹੁੰਦੇ ਨੇ, ਉਟਾਰੀ ਹੁੰਦੇ, ਉਹਦੇ ਵਿੱਚ ਐਡਮਿਸ਼ਨ ਜਿਹੜੀ ਹੈ ਉਹ ਬਹੁਤ ਪਹਿਲਾਂ ਮਰ ਜਾਂਦੀ ਹੈ। ਮਤਲਬ ਕਿ ਅਜੇ ਜਨਵਰੀ ਸ਼ੁਰੂ ਨਹੀਂ ਹੋਇਆ ਸੀ, ਮਤਲਬ ਨਵਾਂ ਸਾਲ ਆਇਆ ਨਹੀਂ ਸੀਗਾ। ਤੁਸੀਂ ਨੋਟ ਕੀਤਾ ਹੋਵੇਗਾ, ਮਈ ਟੇਕ ਦੇ ਉਨਟਾਰੀਓ ਦੇ ਕਾਲਜਸ ਜਿਹੜੇ ਸੀਗੇ, ਜਿਹ ਚ ਲੋਇਲਿਸਟ ਵੀ ਆ ਜਾਂਦਾ, ਲੈਂਟਰ ਵੀ ਆ ਜਾਂਦਾ, ਹੋਰ ਕਈ ਕਾਲਜਸ ਆ ਜਾਂਦੇ ਨੇ, ਇਹਨਾਂ ਨੇ ਆਪਣਾ ਐਡਮਿਸ਼ਨ ਬੰਦ ਕਰਤਾ ਸੀਗਾ ਕਿ ਸਾਡੇ ਕੋਲ ਮਈ ਵਾਸਤੇ ਸੀਟਾਂ ਨਹੀਂ ਹੈਗੀਆਂ, ਡੈਫਰਮੈਂਟ ਵੀ ਨਹੀਂ ਕਰ ਸਕਦੇ। ਈਵਨ ਕਈ ਬੱਚਿਆਂ ਦੇ ਵੀਜ਼ੇ ਆਏ ਸੀ, ਉਹਨਾਂ ਨੂੰ ਵੀ ਦਿੱਕਤ ਆਉਣੀ ਸਟਾਰਟ ਹੋ ਗਈ ਸੀਗੀ। ਚਲੋ ਬਾਅਦ ਕੁਝ ਚੀਜ਼ਾਂ ਸੋਰਟ ਆਊਟ ਹੋ ਗਈਆਂ, ਕਈ ਬੱਚਿਆਂ ਨੂੰ ਜਿਹੜਾ ਉਹਨਾਂ ਨੇ ਅਲਾਓ ਕਰਤਾ, ਉਹਨਾਂ ਨੂੰ ਸੀਟਸ ਜੋ ਵੀ ਆ ਜਿਨ੍ਹਾਂ ਦੇ ਕਰਕੇ ਉਹਨਾਂ ਨੇ ਕਰਨਾ ਸੀ। ਬਟ ਇੱਥੋਂ ਤੋਂ ਇੱਕ ਆਈਡੀਆ ਲੱਗਦਾ ਕਿ ਜਿਹੜਾ ਕਾਲਜ ਜਨਵਰੀ ਸ਼ੁਰੂ ਹੋਣ ਤੋਂ ਪਹਿਲਾਂ ਮਈ ਇੰਟੇਕ ਕਲੋਜ਼ ਕਰ ਰਿਹਾ, ਮਤਲਬ ਕੋਈ ਸੀਟਾਂ ਨਹੀਂ ਹੈਗੀਆਂ, ਉਹਦਾ ਸਪਤੰਬਰ ਕਿੰਨਾ ਕੁ ਟਾਈਮ ਚੱਲੇਗਾ? ਮਤਲਬ ਕਿ ਡਿਮਾਂਡ ਜਿਹੜੀ ਆ, ਮੈਂ ਨਹੀਂ ਕਹਿੰਦਾ ਕਿ ਕਾਲਜ ਮਾੜੇ ਨੇ, ਕਾਲਜ ਠੀਕ ਨੇ, ਪ੍ਰੋਬਲਮ ਕੀ ਹੈ, ਸਾਰਿਆਂ ਨੇ ਇਹਨਾਂ ਕਾਲਜਿਸ 'ਚ ਜਾਣਾ। ਕਿਉਂ ਉੱਥੇ ਜਾਣਾ? ਕਿਉਂਕਿ ਭੂਆ ਦਾ ਮੁੰਡਾ, ਚਾਚੇ ਦਾ ਮੁੰਡਾ, ਰਿਸ਼ਤੇਦਾਰ, ਕਜ਼ਨ, ਸਿਸਟਰ, ਕੋਈ ਨਾ ਕੋਈ ਇਹਨਾਂ ਕਾਲਜ 'ਚ ਪੜ੍ਹ ਕੇ ਗਿਆ, ਉਹਨੇ ਦੱਸਿਆ ਕਿ ਕਾਲਜ ਠੀਕ ਨੇ, ਕਲਾਸਾਂ ਦਾ ਟਾਈਮ ਵਗੈਰਾ ਵੀ ਠੀਕ ਹੈ, ਫੀਸ ਵੀ ਠੀਕ ਹੈ, ਪੜ੍ਹਾਈ ਵੀ ਠੀਕ ਹੈ, ਤੁਸੀਂ ਇੱਥੇ ਆ। ਉਹ ਜਿੱਥੇ ਇੱਕ ਸਰਕਲ ਜਾਣਦਾ, ਸਾਰੇ ਨੇ ਉੱਥੇ ਹੀ ਜਾਣਾ। ਉਹੀ ਨਾਮ ਟਿਕਸ ਤੇ ਤੁਸੀਂ ਲਿਖੋਗੇ ਨਾ, 10-12 ਤੋਂ ਬਾਅਦ ਨਾਮ ਨਹੀਂ ਟੋਰਾਂਟੋ ਦੇ ਬੱਚਿਆਂ ਨੂੰ ਪਤਾ ਕਾਲਜਿਸ ਦੇ, ਉਹ 10 ਕੇ ਕਾਲਜ ਦੇ ਨਾਮ ਪਤਾ ਜੀ, ਹਾਂ ਇੱਥੇ ਜਾਣਾ, ਇੱਥੇ ਜਾਣਾ, ਜਾਂ ਇੱਥੇ ਜਾਣਾ, ਏਰੀਆ ਬ੍ਰੈਮਟਨ, ਮਿਸੀਸਾਗਾ, ਟੋਰਾਂਟੋ। ਤਾਂ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ। ਹੁਣ ਅਗਰ ਤੁਸੀਂ ਇਸੇ ਏਰੀਆ 'ਚ ਜਾਣਾ, ਤਾਂ ਆਪਣਾ ਸਪਤੰਬਰ ਇੰਟੇਕ ਜਿਹੜਾ ਤਿਆਰੀ ਕਰ ਲਓ, ਬਹੁਤ ਜ਼ਿਆਦਾ ਬਣ ਚੁੱਕਿਆ ਹੈ। ਤੁਹਾਨੂੰ ਉਮੀਦ ਵੀ ਨਹੀਂ ਹੋਣੀ, ਤੁਹਾਨੂੰ ਲੱਗੇਗਾ ਸ਼ਾਇਦ ਅਜੇ ਸਤੰਬਰ ਤੋਂ ਬਹੁਤ ਟਾਈਮ ਪਿਆ, ਬਟ ਰੈਲਿਟੀ ਤੋਂ ਪਤਾ ਲੱਗੇ ਵੀ ਜਦੋਂ ਆਫਰ ਲੈਟਰ ਅਪਲਾਈ ਕੀਤੀ ਨੂੰ 1.5 ਮਹੀਨਾ ਹੋ ਜਾਣਾ, 2 ਮਹੀਨੇ ਹੋ ਜਾਣੇ, ਤੇ ਬਾਅਦ ਆਫਰ ਲੈਟਰ ਆਉਣ 'ਚ ਦਿੱਕਤ ਆ ਰਹੀ ਹੈ, ਚੀਜ਼ਾਂ ਹੁੰਦੀਆਂ ਨੇ। ਈਵਨ ਕਿ ਪ੍ਰੈਕਟੀਕਲੀ ਦੇਖੀਏ ਤਾਂ ਆਫਰ ਆਉਂਦੇ ਵੀ ਹੈ, ਬਟ ਕਈ ਵਾਰੀ ਉਹ ਹੋਲਡ ਤੇ ਵੀ ਪਾ ਦਿੰਦੇ ਜੇ ਬਹੁਤ ਪੀਕ ਤੇ ਚਲਾ ਗਿਆ ਰਸ਼, ਮਤਲਬ ਕਿ ਬਹੁਤ ਜ਼ਿਆਦਾ ਉਹਨੂੰ ਕੋਈ ਐਡਮਿਸ਼ਨ ਹੋ ਚੁੱਕੀ ਹੈ। ਕਿਉਂਕਿ ਤੁਸੀਂ ਕਦੀ ਨਾ ਭੁੱਲਿਓ, ਜਨਵਰੀ ਇੰਟੇਕ ਖਤਮ ਹੈ, ਆਲਮੋਸਟ ਰਿਜ਼ਲਟ ਆ ਰਹੇ ਨੇ, ਡੈਫਰਮੈਂਟ ਵੀ ਨਾਲ ਦੀ ਨਾਲ ਚੱਲ ਰਹੀ ਹੈ, ਜ਼ਿਆਦਾਤਰ ਸਤੰਬਰ ਵਾਲੇ ਪਾਸੇ ਵੀ ਡੈਫਰਮੈਂਟ ਹੋਣੀ ਹੈ ਜਿਨ੍ਹਾਂ ਦੇ ਰਿਜ਼ਲਟ ਲੇਟ ਹੋਏ ਨੇ। ਤਾਂ ਜੇ ਅਗਲਾ ਇੰਟੇਕ ਅਪਲਾਈ ਕਰਨਾ ਉਨਟਾਰੀਓ ਜਾਂ ਬ੍ਰਿਟਿਸ਼ ਕੋਲੰਬੀਆ, ਦੋ ਪ੍ਰੋਵਿੰਸ ਵਾਲੇ ਬੱਚੇ ਧਿਆਨ ਦੇਣ, ਜਿੰਨਾ ਜਲਦੀ ਹੋ ਸਕੇ ਆਪਣਾ ਆਫਰ ਲੈਟਰ ਅਪਲਾਈ ਕਰੋ, ਨਹੀਂ ਤੇ ਤੁਹਾਨੂੰ ਇਹਨਾਂ ਪ੍ਰੋਵਿੰਸ ਇਹਨਾਂ ਜਿਹੜੇ ਪ੍ਰੋਵਿੰਸਾਂ ਦੇ ਵਿੱਚ ਸੀਟਸ ਜਿਹੜੀਆਂ ਥੋੜੇ ਕਿਤੇ ਤੁਹਾਡੇ ਪਸੰਦੀਦਾ ਕਾਲਜ 'ਚ ਨਹੀਂ ਮਿਲਣ ਵਾਲੀਆਂ, ਤਾਂ ਤੁਸੀਂ ਮੰਨਣਾ ਜਾਂ ਨਹੀਂ ਮੰਨਣਾ ਇਹ ਤੁਹਾਡਾ ਆਪਣਾ ਡਿਸੀਜਨ। ਯੈਸ, ਰੈਸਟ ਆਫ ਕੈਨੇਡਾ ਗੱਲ ਕਰੀਏ, ਰੈਸਟ ਆਫ ਕੈਨੇਡਾ 'ਚ ਜ਼ਿਆਦਾ ਵੈਸੇ ਬਚਦਾ ਵੀ ਕੁਛ ਨਹੀਂ ਹੈ, ਕਿਉਂਕਿ ਐਲਬਰਟਾ ਸਾਈਡ ਬਿਨਾਂ ਮੈਪ ਦੀ ਆਪਸ਼ਨ ਨਹੀਂ ਮਿਲਣਾ, ਮੈਨੀਟੋਬਾ ਸਾਈਡ ਤੁਹਾਨੂੰ ਮੈਪ ਤੋਂ ਬਿਨਾਂ ਕੁਛ ਨਹੀਂ ਮਿਲਣਾ, ਮੇਨ ਤੇ ਟੋਰਾਂਟੋ ਸੀਗਾ ਬਚਦਾ, ਉਸ ਏਰੀਏ 'ਚ ਵੀ ਅਗਰ ਨਹੀਂ ਮਿਲਦਾ ਤਾਂ ਉਸ ਤੋਂ ਬਾਅਦ ਨੋਵਾ ਸਕੋਸ਼ੀਆ ਦੇ ਕੁਛ ਆਪਸ਼ਨ ਜਿਹੜੇ ਅਵੇਲੇਬਲ ਹੋ ਸਕਦੇ ਨੇ, ਬਟ ਇੱਥੇ ਜ਼ਿਆਦਾ 3 ਪ੍ਰੋਵਿੰਸ ਤੋਂ ਬਿਨਾਂ ਬੱਚੇ ਉਹ ਆਪਸ਼ਨ ਨਹੀਂ, ਕਿਉਂਕਿ ਕਿਊਬਿਕ ਜਿਹੜਾ ਬਣਦਾ ਸਿਸਟਮ ਉੱਥੇ ਨਾ ਮੈਂ ਗਾਈਡ ਕਰ ਰਿਹਾ, ਨਾ ਬੱਚੇ ਵੀ ਪਲਾਈ ਕਰਨਾ ਚਾਹੁੰਦੇ, ਜਾਂਦੀ ਚੀਜ਼ਾਂ ਤੇ ਕਲੀਅਰ ਨਹੀਂ ਹੁੰਦੀਆਂ, ਤਾਂ ਕਿਊਬਿਕ ਦਾ ਕਰਕੇ ਬਾਕੀ ਪਾਸੇ ਰਸ਼ ਜ਼ਿਆਦਾ ਹੈ। ਸੋ ਤੁਸੀਂ ਸਮਝਦਾਰ ਹੋ, ਅਪਲਾਈ ਕਰਨਾ ਐਸ ਸੂਨ ਐਸ ਪੋਸੀਬਲ ਅਪਲਾਈ ਕਰ ਸਕਦੇ ਹੋ। ਸੋ ਸਾਡੀ ਐਡਵਾਈਸ ਲੈਣਾ ਚਾਹੁੰਦੇ ਹੋ, ਅਸੈਸਮੈਂਟ ਕਰਾਉਣੀ ਹੈ ਸਾਡੇ ਤੋਂ, ਅਪਲਾਈ ਕਰਨਾ, ਵੀਜ਼ਾ ਆਪਣੀ ਟੀਮ 90-410-90-410 ਤੇ ਅੱਜ ਹੀ ਕਾਲ ਕਰ ਸਕਦੇ ਹੋ। ਅੱਜ ਲਈ ਇੰਨਾ ਹੀ, ਧੰਨਵਾਦ।